ਚੌਧਰੀ ਫਵਾਦ ਹੁਸੈਨ ਦਾ ਬਿਆਨ ਨਿੰਦਣੀ ਹੈ। ਇਸ ਗੱਲ ਦੀ ਖੁਸ਼ੀ ਹੈ ਕਿ ਪਾਕਿਸਤਾਨ ਨੂੰ ਹੁਣ ਪੰਜਾਬੀ ਭਾਸ਼ਾ ਯਾਦ ਆ ਗਈ, ਕਿਉਂਕਿ ਪੰਜਾਬੀਆਂ ਦੇ ਹੱਥੋਂ ਕੁੱਟ 65, 71, 99 ਪੂਰੀ ਬਾਲਾਕੋਟ ਬੜੀ ਵਾਰੀ ਖਾਧੀ। ਪਰ ਮੈਂ ਸਮਝਣਾ ਇਹ ਬਿਆਨ ਬੜਾ ਘਟੀਆ, ਕਿਉਂਕਿ ਇੰਡੀਅਨ ਆਰਮੀ ਦਾ ਮਤਲਬ ਹੈ ਬਹਾਦਰੀ, ਇੰਡੀਅਨ ਆਰਮੀ ਦਾ ਮਤਲਬ ਹੈ ਸਾਹਸ, ਇੰਡੀਅਨ ਆਰਮੀ ਦਾ ਮਤਲਬ ਹੈ ਦੇਸ਼ ਭਗਤੀ, ਇੰਡੀਅਨ ਆਰਮੀ ਦਾ ਮਤਲਬ ਹੈ ਸ਼ੌਰਯ, ਇੰਡੀਅਨ ਆਰਮੀ ਦਾ ਮਤਲਬ ਹੈ ਵਿਜੇ। ਸਾਨੂੰ ਹਿੰਦੁਸਤਾਨ ਦੇ 135 ਕਰੋੜ ਲੋਕਾਂ ਨੂੰ ਆਪਣੀ ਸੈਨਾ 'ਤੇ ਗਰਵ ਹੈ। ਸਾਡੀ ਸੈਨਾ ਨਾ ਪੰਥ, ਨਾ ਧਰਮ, ਨਾ ਜਾਤ, ਨਾ ਪਾਤ, ਨਾ ਕਿਸੇ ਸਟੇਟ, ਨਾ ਕਿਸੇ ਸ਼ਹਿਰ ਦੀ, ਹਿੰਦੁਸਤਾਨ ਦੀ ਹੈ। ਔਰ ਮਾਤਰੀ ਭੂਮੀ ਦੀ ਸੇਵਾ ਵਾਸਤੇ ਬੋਰਡਰ ਦੇ ਆਪਣੇ ਸ਼ੌਰਯ, ਆਪਣੇ ਬਲੀਦਾਨ ਦੇ ਨਾਲ ਹਿੰਦੁਸਤਾਨ ਦੀ ਰੱਖਿਆ ਕਰਦੇ। ਕੀ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਨੇ ਬਿਆਨ ਦੇ ਰਿਹਾ ਕਿ ਇਹਦੀ ਬੌਖਲਾਹਟ ਹੈ, 370 ਤੋਂ ਬਾਅਦ ਦੁਨੀਆ ਭਰ ਦੇ ਵਿੱਚ ਪਾਕਿਸਤਾਨ ਗਿਆ, UN 'ਚ ਗਿਆ, ਲੇਕਿਨ ਪਾਕਿਸਤਾਨ ਨੂੰ ਹਰ ਥਾਂ ਮੂੰਹ ਨਹੀਂ ਖਾਣੀ ਪਈ। ਚੌਧਰੀ ਫਵਾਦ ਹੁਸੈਨ ਦਾ ਬਿਆਨ ਬਹੁਤ ਵੱਡੀ ਬੌਖਲਾਹਟ ਹੈ, ਕਿਉਂਕਿ ਉਹਨਾਂ ਦੇ ਫਰੇਮਵਰਕ ਦੇ ਵਿੱਚ ਇਹੋ ਜਿਹਾ ਬਿਆਨ ਆ ਸਕਦਾ, ਕਿਉਂਕਿ ਜਿੱਥੇ ISI ਔਰ ਸੈਨਾ ਸਰਕਾਰਾਂ ਬਣਾਉਂਦੀਆਂ ਹੋਣ, ਸਰਕਾਰਾਂ ਸੁੱਟਦੀਆਂ ਹੋਣ, ਔਰ ਇਮਰਾਨ ਖਾਨ ਦੀ ਸਰਕਾਰ ਜਿਹੜੀ ਹੈ ਉਹ ਤਾਂ ਵੈਸੇ ਹੀ ਕੱਟਪੁਤਲੀ ਸਰਕਾਰ ਹੈ, ISI ਦੇ ਇਸ਼ਾਰਿਆਂ ਦੇ ਚੱਲਣ ਵਾਲੀ, ਬਾਜਵਾ ਦੇ ਇਸ਼ਾਰਿਆਂ ਦੇ ਚੱਲਣ ਵਾਲੀ ਸਰਕਾਰ ਹੈ। ਚੌਧਰੀ ਸਾਹਿਬ, ਕਸ਼ਮੀਰ ਦੀ ਚਿੰਤਾ ਨਾ ਕਰੋ, ਕਸ਼ਮੀਰ ਹਿੰਦੁਸਤਾਨ ਦਾ ਅੰਗ ਹੈ, ਔਰ ਜਿਹੜਾ ਤੁਸੀਂ ਓਕੋਪਾਈਡ ਕਸ਼ਮੀਰ ਪਾਕਿਸਤਾਨ ਨੇ ਜਿਹੜਾ ਕਬਜ਼ਾ ਕੀਤਾ ਹੈ ਉਹਨੂੰ ਵੀ ਖਾਲੀ ਕਰਨ ਦੀ ਤਿਆਰੀ ਕਰੋ। ਹਿੰਦੁਸਤਾਨ ਦੇ ਗ੍ਰਹਿ ਮੰਤਰੀ ਨੇ ਸਦਨ ਦੇ ਅੰਦਰ ਖੜੇ ਹੋ ਕੇ ਕਿਹਾ, ਪਵਿੱਤਰ ਸਾਡਾ ਜਿਹੜਾ ਲੋਕਤੰਤਰ ਦਾ ਮੰਦਿਰ ਹੈ ਕਿ ਉਹਦੇ ਅਸੀਂ ਵੀ ਜਾਨ ਲਗਾ ਦਿਆਂਗੇ। ਔਰ ਇਹ ਆਵਾਜ਼ ਅਮਿਤ ਸ਼ਾਹ ਜੀ ਦੇ ਮੂੰਹ ਚੋਂ ਨਿਕਲੀ ਹੈ, ਲੇਕਿਨ ਆਵਾਜ਼ 135 ਕਰੋੜ ਭਾਰਤੀਆਂ ਦੀ ਹੈ। ਆਪਣਾ ਬਲੋਚਿਸਤਾਨ ਸੰਭਾਲੋ, ਆਪਣਾ ਸਿੰਧ ਸੰਭਾਲੋ, ਆਪਣੀ ਅਰਥ ਵਿਵਸਥਾ ਸੰਭਾਲੋ। ਖੋਤੇ ਵੇਚਣ ਦੇ ਤੇ ਸਰਕਾਰ ਆ ਚੁੱਕੀ ਹੈ, ਉਸ ਸਥਿਤੀ ਦੇ ਅੰਦਰ ਤੁਸੀਂ ਦੁਨੀਆਂ ਦੀ ਸਭ ਨਾਲੋਂ ਤੇਜ਼ੀ ਨਾਲ ਵਧਣ ਵਾਲੀ ਅਰਥ ਵਿਵਸਥਾ ਨੂੰ ਚੈਲੰਜ ਕਰ ਰਹੇ ਹੋ। ਪੂਰੇ ਵਿਸ਼ਵ ਦੇ ਅੰਦਰ ਅਲੱਗ ਥਲੱਗ ਪੈ ਚੁੱਕਾ ਹੈ, ਕੋਈ ਦੇਸ਼ ਅੱਜ ਪਾਕਿਸਤਾਨ ਨਾਲ ਨਹੀਂ ਖੜਾ। ਐਸੀ ਸਥਿਤੀ ਦੇ ਵਿੱਚ ਉੱਥੋਂ ਦੇ ਕੇਂਦਰੀ ਮੰਤਰੀ ਚੌਧਰੀ ਫਵਾਦ ਹੁਸੈਨ ਦਾ ਬਿਆਨ ਸਮਝ ਆ ਰਿਹਾ ਹੈ ਕਿ ਪਾਕਿਸਤਾਨ ਦੀ ਬੌਖਲਾਹਟ ਕਿਸ ਤਰ੍ਹਾਂ ਦੀ ਹੈ, ਔਰ ਪਾਕਿਸਤਾਨ ਅਲੱਗ ਥਲੱਗ ਪੈਣ ਤੋਂ ਬਾਅਦ ਕਿਸ ਤਰ੍ਹਾਂ ਛਟਪਟ ਆ ਰਿਹਾ। ਇਹ ਮਨਸੂਬੇ ਕਾਮਯਾਬ ਨਹੀਂ ਹੋਣਗੇ, ਇਹ ਮਨਸੂਬੇ ਤੁਹਾਡੇ ਉੱਥੇ ਹੀ ਕਾਮਯਾਬ ਹੋ ਸਕਦੇ ਪਾਕਿਸਤਾਨ 'ਚ। ਇਸ ਵਿੱਚ ਆਪਣੀ ਚਿੰਤਾ